ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ? ਜਸਵਿੰਦਰ ਕੌਰ ਹੈ ਜੀ। ਜਸਵਿੰਦਰ ਕੌਰ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਰਾਮੇ ਦੇ ਰਹਿਣ ਵਾਲੇ ਜੀ। ਰਾਮੇ ਤੋਂ ਰਹਿਣ ਵਾਲੇ ਹੋ। ਆ ਜਿਹੜਾ ਪ੍ਰੋਡਕਟ ਤੁਹਾਡੇ ਹੱਥ 'ਚ ਫੜਿਆ, ਇਹ ਤੁਸੀਂ ਯੂਜ਼ ਕੀਤਾ, ਕਿਸ ਚੀਜ਼ ਤੋਂ ਯੂਜ਼ ਕੀਤਾ ਸੀ? ਕੀ ਪ੍ਰੋਬਲਮ ਸੀ? ਸਾਨੂੰ ਜੀ ਬਾਹਲੀ ਖੰਘ ਦੀ ਪ੍ਰੋਬਲਮ ਸੀ, ਜਿਆਦਾ ਨਾਲੇ ਪੇਟ ਦੀ ਪ੍ਰੋਬਲਮ ਸੀ, ਜ਼ੁਕਾਮ ਸੀ ਨਾਲੇ। ਠੀਕ ਹੈ, ਤੇ ਹੁਣ ਤੁਸੀਂ ਕਿਵੇਂ ਹੋ? ਹੁਣ ਜੀ ਅਸੀਂ ਠੀਕ ਆ, 28 ਦਿਨਾਂ ਤੋਂ ਖੰਘ ਠੀਕ ਹੋ ਗਈ। ਓਕੇ, ਹੁਣ ਜਮਾ ਖੰਘ ਨਹੀਂ ਆਉਂਦੀ ਤੁਹਾਡੀ? ਹੁਣ ਜਮਾ ਖੰਘ ਨਹੀਂ ਆਉਂਦੀ ਜੀ। ਕਿੱਥੋਂ ਦਵਾਈ ਚੱਲਦੀ ਸੀ ਖੰਘ ਦੀ ਤੁਹਾਡੀ? ਕਿਤੇ ਚੱਲਦੀ ਸੀ ਜੀ, ਉਹਦੇ ਮੋਗੇ। ਕੀ ਕਹਿੰਦਾ ਉਹ ਕਹਿੰਦਾ ਠੀਕ ਹੋ ਜੂਗੀ, ਬਹੁਤ ਜ਼ਿਆਦਾ ਦਵਾਈ ਦਿੱਤੀ ਸੀਗੀ, ਫੇਰ ਹੋ ਜਾਂਦੀ ਸੀ, ਠੀਕ ਨਹੀਂ ਹੋਈ ਜੀ। ਠੀਕ ਹੈ, ਤੇ ਹੁਣ ਇਹਦੇ ਨਾਲ ਜਮਾ ਠੀਕ ਹੋ ਤੁਸੀਂ? ਠੀਕ ਆ ਦੀਦੀ, ਹਾਂ ਜੀ। ਠੀਕ ਹੈ, ਤੇ ਤੁਸੀਂ ਤੁਹਾਡਾ ਮੋਟਾਪਾ ਵੀ ਘਟਿਆ? ਹਾਂਜੀ, ਮੋਟਾਪਾ ਵੀ ਘਟ ਗਿਆ ਜੀ। ਬਹੁਤ ਜ਼ਿਆਦਾ ਫਰਕ ਪੈ ਗਿਆ ਹੈ ਨਾ ਅੱਗੇ ਨਾਲੋਂ ਆਪਣਾ? ਫਰਕ ਪੈ ਗਿਆ ਜੀ ਮੋਟਾਪੇ ਦਾ। ਠੀਕ ਹੈ, ਕਿਸੇ ਨੂੰ ਮੈਸੇਜ ਦੇਣਾ ਚਾਹੋਗੇ ਇਹਦੇ ਬਾਰੇ ਵੀ ਇਹ ਸਾਰਿਆਂ ਨੂੰ ਖਾਣੀ ਚਾਹੀਦੀ ਆ? ਜੀ ਦੇ ਦਾਂਗੇ ਜੀ। ਠੀਕ ਹੈ, ਸਾਰਿਆਂ ਨੂੰ ਖਾਣੀ ਚਾਹੀਦੀ ਹੈ ਇਹ? ਸਾਰਿਆਂ ਨੂੰ ਖਾਣੀ ਚਾਹੀਦੀ ਹੈ। ਬਹੁਤ ਵਧੀਆ ਚੀਜ਼ ਹੈ। ਬਹੁਤ ਵਧੀਆ ਚੀਜ਼ ਹੈ ਦੀਦੀ। ਠੀਕ ਹੈ ਜੀ, ਧੰਨਵਾਦ ਮਾਤਾ ਜੀ। ਧੰਨਵਾਦ।